ਹਲਕਾ ਦੱਖਣੀ ਤੋਂ ਸੀਨੀਅਰ ਕਾਂਗਰਸੀ ਨੇਤਾ ਵਰਿੰਦਰ ਸਹਿਦੇਵ ਵੱਲੋਂ ਕੈਬਨਿਟ ਮੰਤਰੀ ਸੁਖ ਸਰਕਾਰੀਆ ਦੀ ਅਗਵਾਈ ਹੇਠ ਪਾਰਟੀ ਵਿੱਚ ਵਾਪਸੀ ਕੀਤੀ ਗਈ ਹੈ। ਅਮਨ ਐਵਨਿਊ ਵਿਖੇ ਇੱਕ ਸਮਾਗਮ ਦੌਰਾਨ ਹਲਕਾ ਦੱਖਣੀ ਦੇ MLA ਇੰਦਰਬੀਰ ਸਿੰਘ ਬੁਲਾਰੀਆ ਨੇ ਆਪਣੇ ਸਾਥੀ ਦੀ ਵਾਪਸੀ ਮੌਕੇ ਖੁਸ਼ੀ ਜ਼ਾਹਿਰ ਕੀਤੀ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਵਰਿੰਦਰ ਸਹਿਦੇਵ ਨੇ ਕਿਹਾ ਕਿ ਸਾਡਾ ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਸੰਬੰਧ ਰਹੇ ਹਨ। ਇਸ ਮੌਕੇ ਕਈ ਵਰਕਰਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਪਿਛਲੇ ਸਮੇਂ 'ਚ ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਸੀ, ਕੋਈ ਐਸੀ ਘਟਨਾਵਾਂ ਵਾਪਰ ਗਈਆਂ ਜਿਹੜਾ ਇਹਨਾਂ ਦੇ ਮਨ ਨੂੰ ਕੋਈ ਠੇਸ ਲੱਗੀ ਸੀ ਔਰ ਇਹ ਪਾਰਟੀ ਤੋਂ ਥੋੜ੍ਹਾ ਦੂਰ ਗਏ ਸੀ। ਅੱਜ ਅਸੀਂ ਸਾਰਿਆਂ ਨੇ ਇਹਨਾਂ ਨੂੰ ਬੇਨਤੀ ਕੀਤੀ ਸੀ ਔਰ ਫਿਰ ਇਹ ਆਪਣੇ ਘਰ ਵਾਪਸੀ ਇਹਨਾਂ ਦੀ ਹੋਈ, ਆਪਣੀ ਪਾਰਟੀ 'ਚ ਆਏ ਆ ਔਰ ਉਹਦੇ ਵਾਸਤੇ ਹੀ ਮੈਂ ਵੀ ਇੱਥੇ ਅੱਜ ਹਾਜ਼ਰ ਹੋਇਆ ਸੀ। ਦੇਖੋ, 7 ਤਰੀਕ ਦੀ ਰੈਲੀ ਜਿਹੜੀ ਹੈ ਇਹ ਅਕਾਲੀ ਦਲ ਆ, ਤੁਸੀਂ ਥੋੜ੍ਹੇ ਸਮੇਂ ਤੋਂ ਵੇਖਦੇ ਹੋ, ਜਦੋਂ ਦਾ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ ਸੀ, ਇਹਨਾਂ ਨੇ ਉਸ ਰਿਪੋਰਟ ਨੂੰ ਸੱਜੇ ਖੱਬੇ ਕਰ ਲਈਏ ਰੈਲੀਆਂ ਦਾ ਸਿਲਸਿਲਾ ਜਿਹੜਾ ਸ਼ੁਰੂ ਕੀਤਾ ਸੀਗਾ। ਕੋਈ ਕਿਤੇ ਕਰਦੇ ਸੀ, ਕਦੀ ਕਿਤੇ ਕਰਦੇ ਸੀ ਔਰ ਉਸ ਵੇਲੇ ਇੱਕ ਵਾਰੀ ਸੁਖਬੀਰ ਬਾਦਲ ਨੇ ਕਿਹਾ ਵੀ ਸੀ ਵੀ ਅਕਾਲੀ ਕਾਂਗਰਸ ਵਾਲੇ ਇੱਥੇ ਰੈਲੀ ਕਰਕੇ ਵਿਖਾਉਣ, ਤਾਂ ਕੈਪਟਨ ਸਾਹਿਬ ਨੇ ਉਹਨਾਂ ਦਾ ਹਲਕਾ ਜਿਹੜਾ ਉਹਨਾਂ ਦਾ ਗੜ੍ਹ ਸੀ ਜਿੱਥੋਂ ਵੱਡੇ ਬਾਦਲ ਸਾਹਿਬ ਇਲੈਕਸ਼ਨ ਲੜਦੇ ਆ ਲੰਬੀ ਦੇ ਵਿੱਚ ਕਿਲਿਆਂ ਵਾਲੀ, ਉੱਥੇ ਐਲਾਨ ਕੀਤਾ ਸੀ ਕਿ ਕਾਂਗਰਸ ਪਾਰਟੀ ਉੱਥੇ ਰੈਲੀ ਕਰੂਗੀ ਔਰ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਜੋ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆ ਉਹ ਲੋਕਾਂ ਦੇ ਸਾਹਮਣੇ ਜੱਗ ਜਾਹਰ ਕਰਨ। ਦੇਖੋ, ਜਿਹੜੇ ਸਾਡੀਆਂ ਪਾਲਸੀਆਂ ਸਾਡੀ ਕਾਂਗਰਸ ਪਾਰਟੀ ਦੇ ਕੈਪਟਨ ਸਾਹਿਬ ਅਮਰਿੰਦਰ ਸਿੰਘ ਸਾਡੇ ਮੁੱਖ ਮੰਤਰੀ 'ਤੇ ਯਕੀਨ ਕਰਦੇ ਨੇ, ਉਹਨਾਂ ਦੀਆਂ ਪਾਲਸੀਆਂ 'ਤੇ ਵਿਸ਼ਵਾਸ ਰੱਖਦੇ ਆ, ਕਾਂਗਰਸ ਪਾਰਟੀ 'ਤੇ ਕਰਦੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹ ਸਾਰੇ ਉੱਥੇ ਪਹੁੰਚਣਗੇ। ਕੱਲ੍ਹ ਸਿਮਰਨਜੀਤ ਸਿੰਘ ਬੈਂਸ ਨੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਦੌਰਾਨ ਕਿਹਾ ਜੀ ਇਹਨਾਂ ਦਾ ਫਰੈਂਡ ਮੈਚ ਚੱਲ ਰਿਹਾ ਜੀ ਦੋਵਾਂ ਪਾਰਟੀਆਂ, ਜੇ ਫਰੈਂਡਲੀ ਮਿਲਦਾ ਹੋਵੇ ਤਾਂ ਉੱਥੇ ਜਾ ਕੇ ਉਹਦੇ ਗੜ੍ਹ 'ਚ ਜਾ ਕੇ ਅਸੀਂ ਇਹਨਾਂ ਰੌਲਾ ਕਿ ਮੈਂ ਕਾਂਗਰਸ 'ਚ ਕਦੋਂ ਦਾ ਸੀ ਅਤੇ ਮੈਨੂੰ ਇਹ ਕਹਿਣ 'ਚ ਕੋਈ ਗਰੇਜ਼ ਨਹੀਂ ਕਿ ਮੈਂ ਜਮਾਂਦਰੂ ਹੀ ਕਾਂਗਰਸ ਸੀ। ਮੇਰੇ ਫਾਦਰ ਸਾਹਿਬ, ਦਾਦਾ ਜੀ ਕਾਂਗਰਸ ਸਨ, ਲੇਕਿਨ ਕਾਂਗਰਸ ਦੇ ਵਿੱਚ ਰਹਿੰਦਿਆਂ ਹੋਇਆ ਸਰਦਾਰ ਰਮਿੰਦਰ ਸਿੰਘ ਬੁਲਾਰੀਆ ਜੀ ਨੇ ਜਦੋਂ ਅਕਾਲੀ ਦਲ ਜੁਆਇਨ ਕੀਤਾ ਅਤੇ ਅਸੀਂ ਉਹਨਾਂ ਦੇ ਨਾਲ ਅਕਾਲੀ ਦਲ ਚਲੇ ਗਏ। ਅਕਾਲੀ ਦਲ ਤੋਂ ਜਿਸ ਵੇਲੇ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੁਬਾਰਾ ਕਾਂਗਰਸ ਵਿੱਚ ਆਏ, ਅਸੀਂ ਉਹਨਾਂ ਨਾਲ ਕਾਂਗਰਸ 'ਚ ਆ ਗਏ। ਬਦਕਿਸਮਤੀ ਸਾਡੀ ਇਹ ਰਹੀ ਕਿ ਅਕਾਲੀ ਦਲ ਨੇ ਵੀ ਟਿਕਟ ਨਾ ਦਿੱਤੀ ਅਤੇ ਕਾਂਗਰਸ ਨੇ ਵੀ ਟਿਕਟ ਨਾ ਦਿੱਤੀ ਅਤੇ ਸਾਨੂੰ ਆਜ਼ਾਦ ਲੜਨਾ ਪਿਆ। ਜਦੋਂ ਬੰਦਾ ਆਜ਼ਾਦ ਲੜਨਾ ਤਾਂ ਅਲਟੀਮੇਟਲੀ ਪਾਰਟੀ 'ਚੋਂ ਅਲੱਗ ਕੀਤਾ ਹੀ ਸਮਝਿਆ ਜਾਂਦਾ। ਉਸ ਵਿਛੋੜੇ ਨੂੰ ਅੱਜ ਕੈਬਨਿਟ ਮਿਨਿਸਟਰ ਸਰਦਾਰ ਸੁਖਵਿੰਦਰ ਸਿੰਘ ਸਰਕਾਰੀਆ ਜੀ ਅਤੇ ਇੰਦਰਬੀਰ ਸਿੰਘ ਬੁਲਾਰੀਆ ਜੀ ਮੇਰੇ ਗ੍ਰਹਿ ਵਿਖੇ ਆਏ ਅਤੇ ਉਹਨਾਂ ਨੇ ਵਿਛੜੇ ਹੋਏ ਪਰਿਵਾਰ ਨੂੰ ਆਪਣੇ ਨਾਲ ਜੋੜਿਆ ਅਤੇ ਅੱਜ ਫਿਰ ਅਸੀਂ ਉਹਨਾਂ ਦੇ ਨਾਲ ਕਾਂਗਰਸ ਦਾ ਹੀ ਹੱਥ ਆਮਿਆ। ਨਹੀਂ ਜੀ, ਮੈਂ ਟਿਕਟ ਦੇ ਬਾਰੇ ਤਾਂ ਵਿਸ਼ਵਾਸ ਵੀ ਨਹੀਂ ਕਰਦਾ ਅਤੇ ਮੰਗਣੀ ਵੀ ਨਹੀਂ ਚਾਹੁੰਦਾ। ਜੇ ਮੇਰੀ ਸੇਵਾ ਦੇ ਵਿੱਚ ਕੋਈ ਦਮ ਹੋਏਗਾ ਤਾਂ ਲੋਕ ਆਪਣੇ ਆਪ ਜਿਤਾ ਦੇਣਗੇ।